ਤਾਂ ਦੱਸਦੇ ਕਿ ਤਿੰਨ ਦੋਸਤ ਕਾਰ ਦੇ ਵਿੱਚ ਸਵਾਰ ਹੋ ਕੇ ਜਾ ਰਹੇ ਹੁੰਦੇ ਆ, ਜਿੱਥੇ ਕਿ ਉਹਨਾਂ ਦਾ ਭਿਆਨਕ ਹਾਦਸਾ ਹੁੰਦਾ ਹੈ ਤੇ ਉਹਨਾਂ ਦੀ ਕਾਰ ਸਿੱਧਾ ਕੰਧ ਦੇ ਵਿੱਚ ਜਾ ਵੱਜਦੀ ਹੈ, ਜਿਸ ਕਾਰਨ ਉਹਨਾਂ ਦੀ ਕਾਰ ਦੇ ਪਰ ਖੱਚੇ ਉੱਡ ਜਾਂਦੇ ਨੇ। ਤਾਂ ਦੇਰ ਰਾਤ ਇਹ ਵੱਡਾ ਹਾਦਸਾ ਹੋਇਆ। ਤਾਂ ਦੱਸ ਦਈਏ ਕਿ ਕਾਰ ਦਾ ਸੰਤੁਲਨ ਵਿਗੜਿਆ ਸੀ, ਜਿਸ ਤੋਂ ਬਾਅਦ ਇਹ ਵੱਡਾ ਹਾਦਸਾ ਵਾਪਰ ਜਾਂਦਾ ਹੈ। ਤਾਂ ਮੌਕੇ 'ਤੇ SSF ਦੀ ਟੀਮ ਵੀ ਪਹੁੰਚਦੀ ਹੈ ਅਤੇ ਉਹਨਾਂ ਦੇ ਵੱਲੋਂ ਜ਼ਖਮੀਆਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਜਾਂਦਾ ਹੈ। ਤਾਂ ਦੱਸ ਦਈਏ ਕਿ ਮਾਮਲਾ ਅਬੋਹਰ ਤੋਂ ਸਾਹਮਣੇ ਆਇਆ, ਜਿੱਥੇ ਤੇਜ਼ ਰਫ਼ਤਾਰ ਦਾ ਕਹਿਰ ਵੇਖਣ ਨੂੰ ਮਿਲਿਆ। ਤਾਂ ਇਹ ਕਾਰ ਤੇਜ਼ ਰਫ਼ਤਾਰ ਸੀ, ਜਿਸ ਦੇ ਵਿੱਚ ਤਿੰਨ ਨੌਜਵਾਨ ਸਵਾਰ ਹੁੰਦੇ ਨੇ, ਜਿਸ ਤੋਂ ਬਾਅਦ ਇਸ ਕਾਰ ਦਾ ਸੰਤੁਲਨ ਵਿਗੜਦਾ ਹੈ ਅਤੇ ਸਿੱਧੀ ਕੰਧ ਦੇ ਵਿੱਚ ਜਾ ਵੱਜਦੀ ਹੈ। ਤਾਂ ਮੌਕੇ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਵੇਖ ਸਕਦੇ ਹੋ ਕਿੰਨਾ ਭਿਆਨਕ ਇਹ ਹਾਦਸਾ ਸੀ, ਜਿਸ ਦੇ ਵਿੱਚ ਕਾਰ ਦੇ ਪਰ ਖੱਚੇ ਉੱਡ ਜਾਂਦੇ ਨੇ ਅਤੇ ਇਸ ਦੇ ਵਿੱਚ ਬੈਠੇ ਤਿੰਨੇ ਨੌਜਵਾਨ ਗੰਭੀਰ ਜ਼ਖਮੀ ਹੋ ਜਾਂਦੇ ਨੇ, ਜਿਨ੍ਹਾਂ ਨੂੰ SSF ਦੀ ਟੀਮ ਦੇ ਵੱਲੋਂ ਹਸਪਤਾਲ ਦੇ ਵਿੱਚ ਪਹੁੰਚਾਇਆ ਜਾਂਦਾ ਹੈ। ਦੱਸਦੇ ਕਿ ਦੋ ਨੌਜਵਾਨ ਕਾਰ ਦੇ ਵਿੱਚ ਸਵਾਰ ਹੋ ਕੇ ਤੀਸਰੇ ਨੌਜਵਾਨ ਨੂੰ ਲੈਣ ਜਾ ਰਹੇ ਹੁੰਦੇ ਆ। ਤਾਂ ਇਸੇ ਦੌਰਾਨ ਜਦੋਂ ਹਾਈਵੇ ਕ੍ਰੋਸ ਕਰਦੇ ਨੇ ਤਾਂ ਉਹਨਾਂ ਦੀ ਗੱਡੀ ਦਾ ਸੰਤੁਲਨ ਵਿਗੜ ਗਿਆ ਅਤੇ ਉਹ ਸਿੱਧਾ ਕੰਧ 'ਚ ਜਾ ਵੱਜਦੀ ਹੈ। ਤਾਂ ਭਾਰੀ ਨੁਕਸਾਨ ਹੋਇਆ ਗੱਡੀ ਨੂੰ, ਪਰ ਜਾਨੀ ਨੁਕਸਾਨ ਤੋਂ ਬਚਾ ਰਿਹਾ। ਉਹ ਆਪਣੇ ਦੀਪਕ ਉਹ ਘਰੇ ਗਏ ਸੀ ਆਪਣੇ, ਉਹ ਕਹਿੰਦੇ ਸ਼ੇਪ ਇਹਦੇ ਕੋਲ ਕਰਾਉਣੇ ਹੁੰਦੇ ਆ, ਗੰਗਾ ਨਗਰ ਮੁੰਡਾ ਕੰਮ ਕਰਦਾ ਆਪਣੇ ਏਜੰਟ ਕੰਪੈਨਿਕ ਦਾ, ਜੁਗੇਸ਼ ਜਿਹੜਾ ਹੈਗਾ ਉਹ ਇਹਦੇ ਕੋਲ ਕੰਮ ਕਰਾਉਂਦਾ ਸਾਰਾ। ਇਹ ਕਹਿੰਦਾ ਵੀ ਮੈਂ ਤਾਂ ਇਹਦੇ ਕੋਲ ਕਰਾਉਣਾ ਤੇ ਯਾਰ ਚੱਲ ਤੂੰ ਮੇਰੇ ਕਰਕੇ ਆ, ਅਤੇ ਰੋਟੀ ਖਾਈ ਜਾਂਦਾ ਸੀ ਉਹ ਨਾਲ ਹੀ ਆ ਗਿਆ ਇਹਨਾਂ ਦੇ ਰੋਟੀ ਖਾ ਕੇ। ਹਾਂਜੀ ਨਾਲ ਹੀ ਆ, ਪਤਾ ਨਹੀਂ ਜੀ ਉਹਨੇ ਅਜੇ ਤਾਂ ਆਪਾਂ ਨੂੰ ਪਤਾ ਜੀ ਹੁਣ ਆਪਾਂ ਘਰੇ ਸੀਗੇ, ਮੈਨੂੰ ਤਾਂ ਫੋਨ ਆਇਆ ਫਿਰ ਮੈਂ ਤਾਂ ਮਗਰ ਆਇਆ। ਹਾਂਜੀ ਸਾਨੂੰ ਕੰਟਰੋਲ ਰੂਮ ਤੋਂ ਹੀ ਸੂਚਨਾ ਮਿਲੀ ਸੀ ਕਿ ਇੱਕ ਨਾ ਹੀ ਐਕਸੀਡੈਂਟ ਹੋ ਗਿਆ ਸੱਪਾਂ ਵਾਲੀ ਵਾਲੇ ਮੋੜ 'ਤੇ। ਉੱਥੇ ਜਾ ਕੇ ਮੇਰੀ ਅਤੇ ਮੇਰੀ ਟੀਮ ਨੇ ਵੇਖਿਆ ਜੀ ਤਿੰਨ ਲੜਕੇ ਆਏ ਜਿਹੜੇ ਉਹ ਕ੍ਰੋਸ ਕਰ ਰਹੇ ਸੀ ਹਾਈਵੇ, ਉੱਥੇ ਕੱਟ ਬਣਿਆ ਹੋਇਆ ਜੀ। ਉਹਨਾਂ ਤੋਂ ਜੀ ਗੱਡੀ ਇੱਕਦਮ ਸੰਭਲੀ ਨਹੀਂ, ਜਾ ਕੇ ਸਿੱਧੀ ਅੱਗੇ ਕੰਧ ਦੇ ਵਿੱਚ ਜਾ ਟਕਰਾਈ ਉਹ। ਉੱਥੇ ਜਾ ਕੇ ਇਹਨਾਂ ਦੇ ਗੱਡੀ ਦਾ ਵੀ ਵਾਹਵਾ ਨੁਕਸਾਨ ਹੈ ਜੀ, ਇਹਨਾਂ ਦੇ ਸੱਟਾਂ ਵੀ ਵਾਹਵਾ ਜੀ, ਜਿਹਨਾਂ ਨੂੰ ਅਸੀਂ ਫਸਟ ਏਡ ਦੇ ਕੇ ਅਤੇ ਹਸਪਤਾਲ ਦਾਖਲ ਕਰਾਤਾ ਜੀ। ਠੀਕ ਹੈ ਜੀ, ਨੋਰਮਲ ਹੈ ਕੰਡੀਸ਼ਨ ਹੁਣ ਇਹਨਾਂ ਦੀ। ਜਗੇਸ਼ ਕੁਮਾਰ ਸਨ ਆਫ ਸੁਭਾਸ਼ ਚੰਦਰ ਜੀ, ਇੱਕ ਦਾ ਨਾਂ ਜੀ ਮੋਹਿਤ ਕੁਮਾਰ ਸਨ ਆਫ ਨੰਦ ਰਾਮ ਜੀ, ਇੱਕ ਹੈ ਮੁੰਡਾ ਦੀਪਕ ਸ਼ਰਮਾ ਜੀ, ਇਹ ਕਟਿੰਗ ਵਗੈਰਾ ਦਾ ਕੰਮ ਕਰਦਾ ਜੀ। ਹਾਂ ਹਾਂ, ਇਹਨੂੰ ਲੈ ਕੇ ਆ ਰਹੇ ਸੀ ਜੀ। ਇਹ ਹੈਗਾ ਜੀ ਆਪਣੇ ਤੇਲੂਪੁਰੇ ਦੇ, ਇਹ ਦੋਨੇ ਤੇਲੂਪੁਰੇ ਦੇ, ਜਿਹੜੇ ਸ਼ਰਮਾ ਹੈ ਮੁੰਡਾ ਇਹ ਸੱਪਾਂ ਵਾਲੀ ਦਾ।